ਤੁਹਾਡਾ ਸਵਾਗਤ ਹੈ ਹੈਲਥ ਇਜ਼ ਵੈਲਥ ਚੈਨਲ ਦੇ ਵਿੱਚ। ਅੱਜ ਮੈਂ ਤੁਹਾਡੇ ਲਈ ਕਫ ਦੇ ਲਈ ਜਿਹੜੀ ਕੀ ਹੈ ਸੋਲਿਊਸ਼ਨ ਲੈ ਕੇ ਆਈ ਹਾਂ। ਇਹਦੇ ਨਾਲ ਤੁਹਾਡੀ ਜਿਹੜੀ ਖਾਂਸੀ ਹੈ ਪਰਮਾਨੈਂਟ ਦੂਰ ਹੋ ਜੂਗੀ। ਉਹਦੇ ਲਈ ਤੁਸੀਂ ਕੀ ਕਰਨਾ ਹੈ ਤਾਂ ਇਹਨੂੰ ਧਿਆਨ ਨਾਲ ਸੁਣੋ, ਠੀਕ ਹੈ। ਹੁਣ ਦੇਖੋ ਇਹਦੀ ਰੈਮੇਡੀ ਕੀ ਹੈ। ਜਿਵੇਂ ਤੁਸੀਂ ਹਨੀ, ਲੈਮਨ, ਮਲੇਠੀ, ਪਾਈਨਐਪਲ, ਪੈਪਰ ਅਤੇ ਜਿੰਜਰ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲੈਣਾ, ਜਾਂ ਫਿਰ ਇਹਨੂੰ ਇਹਨਾਂ ਦਾ ਮਿਕਸਚਰ ਬਣਾ ਕੇ ਇਹਨੂੰ ਗਰਮ ਪਾਣੀ ਦੇ ਵਿੱਚ ਥੋੜ੍ਹਾ ਜਿਹਾ ਮਿਕਸ ਕਰਕੇ ਇਹਨੂੰ ਰਾਤ ਨੂੰ ਸੌਣ ਤੋਂ ਪਹਿਲਾਂ ਲੈ ਲੈਣਾ ਅਤੇ ਇਹਨੂੰ ਰੈਗੂਲਰ ਲੈਣਾ, ਤਾਂ ਹੀ ਤੁਹਾਨੂੰ ਕੀ ਹੈ ਫਰਕ ਪਊਗਾ ਅਤੇ ਤੁਸੀਂ ਕੀ ਹੈ ਤੁਹਾਡੀ ਖਾਂਸੀ ਕੀ ਹੈ ਪਰਮਾਨੈਂਟਲੀ ਦੂਰ ਹੋ ਜੂਗੀ। ਅਤੇ ਤੁਸੀਂ ਮੈਨੂੰ ਇਹ ਨੁਸਖਾ ਅਪਣਾਉਣ ਤੋਂ ਬਾਅਦ ਕਮੈਂਟ ਕਰਕੇ ਨੀਚੇ ਦੱਸਣਾ ਜ਼ਰੂਰ ਹੈ ਕਿ ਤੁਹਾਨੂੰ ਫ਼ਰਕ ਪੈ ਰਿਹਾ ਹੈ ਕਿ ਨਹੀਂ, ਤਾਂ ਹੀ ਸਾਨੂੰ ਪਤਾ ਲੱਗੀ ਹੈ, ਤਾਂ ਜੋ ਅਸੀਂ ਹੋਰ ਜਿਹੜਾ ਕੀ ਹੈ ਵਧੀਆ ਤੁਹਾਡੇ ਲਈ ਕੀ ਹੈ ਰੈਮੇਡੀ ਲੈ ਕੇ ਆਈਏ। ਧੰਨਵਾਦ। ਅਗਲੀ ਵੀਡੀਓ ਦੇ ਵਿੱਚ ਮਿਲਦੇ ਹਾਂ ਇੱਕ ਨਵੇਂ ਨੁਸਖੇ ਨਾਲ।